अज असी करन जा रहे हाँ अठवीं जमात का पाठ नंबर 11 बल अते दाव फोर्स एंड प्रेशर का पहला भाग बल। इस तो पहला आपां चर्चा करांगे कि तुसीं सतवीं जमात विच की पढ़ चुके हो। तुसीं पढ़िया है कि वस्तुआं गति करदियां हन, किसी वस्तु द्वारा इकाई समय विच तय की गई दूरी उसकी चाल अखवाउंदी है ते अते वख-वख वस्तुआं दी चाल वख-वख हुंदी है। पर की तुसीं सोचा है कि जो वस्तुआं वख-वख चाल नाल गति करदियां हन उन्हां दी गति विच आउण दा की कारण हुंदा है? सो वो कीड़ी राशि है जो वस्तुआं नूं गति जां विराम अवस्था विच लियाउण लई जां किसे वस्तु दी गति दी दिशा बदलण दा कारण बनदी है? सो वो राशि है बल। सो अज असीं चर्चा करांगे बल बारे। आओ देखते हाँ कि इस लैक्चर दे विच आप की देखांगे। सब तो पहला आप पढ़ांगे बल की है, बल दी परिभाषा, फिर बल दे किसे वस्तु ते प्रभाव की हन उहदी चर्चा करांगे। उस तो बाद बल दीआं वख-वख किस्मां बारे पढ़ांगे। सो सब तो पहला बल की है। इस चित्र में तुसीं देख रहे हो कि दो बच्चे एक बक्से नूं वख-वख तरीके नाल, एक बच्चा उसनूं खिंच रहा है ते एक बच्चा उसनूं अग्गे नूं धकेल रहा है। सो आपां इह कह सकदे हाँ एक विच पुश हो रहा है ते एक विच पुल हो रहा है, धक्कणा ते खिंचणा। इस तों बाद अगले चित्र विच असीं देख सकते हाँ कि एक औरत खूह विचों पानी दी बाल्टी नूं उत्ते चुक रही है। सो शी इज़ लिफ्टिंग दी बकेट ऑफ वाटर। सो इहनूं आपां चुकणा कहिंदे हाँ। सो किसी भी वस्तु दे उत्ते जे असीं उहनूं धक्कदे हाँ या खिंचदे हाँ ते जां उहनूं खिंचदे हाँ या चुकदे हाँ, उस प्रक्रिया नूं असीं की आखदे हाँ? बल। सो किसी वस्तु उत्ते लगण वाले धक्के आकर्षण या खिचा आकर्षण नूं बल आखदे हन। तो आओ देखते हाँ बल बारे डिटेल विच। बल परस्पर क्रिया दे कारण लगते हैं, फोर्सेस आर ड्यू टू इंटरैक्शन। तो एक की मतलब है इहदा, आओ देखते हाँ। पहले चित्र में साढ़े को एक बच्चा कार दे अगे खड़ा है, उन्हें कार दे अगे हाथ किया होया है। कि इस तरह करन नाल वो कार दी गति दे विच परिवर्तन कर सकता है? जे कार रुकी हुई है तो वह इस तरह करन नाल कार नू गति विच लिया सकता है? नहीं। आओ दूसरा चित्र देखते हाँ। दूसरे चित्र विच एक आदमी कार नू पिछों दी धक्का लगा रहा है, पुश कर रहा है। सो इस तरह कार गति विच आवेगी। इहदे नाल नाल यह भी जरूरी है कि कार दी लगातार गति बनाई रखने के लिए वो कार नू लगातार धक्का दिंदा रहे। इस तो बाद आपां एक होर चित्र देखते हाँ। इस चित्र विच दो कुड़ियां एक दूजे नू खिंच रही हैं, ये तुसीं खेड तुहानू पता होगा इनू किकली पाउणा कहिंदे हन। इस तरह वो एक दूजे उत्ते बल लगा रही हैं। इन्हां सारियां तस्वीरां तों आपां ये देखते हाँ या सानू ये सिद्ध हुंदा है कि बल दे लगण दे लई दो वस्तुआं दा होना घट्टो घट्ट जरूरी हुंदा है। तो देयर शुड बी टू ऑब्जेक्ट्स फॉर दी एक्शन ऑफ दी फोर्सेस वी कैन से। अगे है होर बल, इहदे बारे पढ़ते हैं बल बारे, तो बलां बारे किद्दां उह क्रिया करदे हन देखदे हाँ। इस पहले चित्र विच तुसीं देख सकते हो बच्चा एक बॉक्स नूं बक्से नूं धक्का लगा रहा है, पुश कर रहा है। तुसीं भी कदी अपने रोज़ाना जीवन दे विच
अपने घर पई किसी वस्तु नू कुर्सी नू या मेज नू धक्का लगाया होगा या खिंचया होगा। पर कई बार वस्तु भारी होंदी है तुहानू जोर ज़्यादा लगाना पैंदा है। तुसी अपने भरा भैन की या किसी साथी की या होर परिवारक किसी जी की मदद लेंदे हो कि उदों तुसी की महसूस करते हो। हुण आओ देखते हाँ कि इस बॉक्स नू तुसी अपने एक मित्र की सहायता नाल जदों खिसकाउण की कोशिश करते हो। पहला तुसी कल्ले खिसका रहे सी, उस तो बाद तुहाडा मित्र अग्गियों दी इहनू खिंच रहा है, पुल कर रहा है। कि तुहानू इहदे विच बल घट लगाउणा पवेगा? जी हाँ। सो असी इत्थे इह देख रहे हाँ कि जदों दो बल इको वस्तु उत्ते इको दिशा च लगते हैं तो उन्हां दा जिहड़ा कुल बल हुंदा है नैट फोर्स जिहड़ी हुंदी है वह उन्हां दोवां दा जोड़ हुंदा है। जे आपां गल करिए जे इस चित्र विच पहला लड़का जो बल लगा रहा है उहदे बल नूं जे मैं एफ वन मान लवां तो पिछे वाले लड़के नूं दे बल नूं एफ टू मान लवां, हुण ये इको दिशा च बल लगा रहे हैं इस दिशा च, तो इन्हां दा जिहड़ा कुल बल होएगा उहनूं आपां एफ मान लैंदे हाँ, वह की होएगा दोवां दा जोड़ एफ वन जमा एफ टू, क्योंकि दोवें बल इको दिशा च लग रहे हैं। सो ये याद रखना है जदों किसी वस्तु उत्ते कुछ एक तो ज़्यादा बल लगते हैं और इको दिशा च बल लगते हैं तो उन्होंने उत्ते कुल प्रभावी नैट इफेक्टिव जिहड़ा बल हुंदा है फोर्स हुंदी है वो उन्हां बलों का जोड़ हुंदा है। एक होर चित्र देखते हाँ असीं, हुण एक होर बॉक्स है, हुण बच्चे इन्हां इस बॉक्स नूं दो बच्चे एक दूजे दे विपरीत दिशा च उल्ट दिशा विच ऑपोजिट डायरेक्शन दे विच धक्का लगा रहे हैं। सो इस बच्चे का जिहड़ा बल की दिशा आपां एफ वन बल मान लैंदे हाँ तो बल की दिशा जो है वो आपां देखते हाँ इस बच्चे का बल जो है वह एफ वन, दूसरा बच्चा उहदी विपरीत दिशा च बल लगा रहा है एफ टू। सो इन्हां दोवां ने जो बल लगाया वह एक दूजे की ओपोजिट डायरेक्शन च उल्ट दिशा च लगाया है, तो हुण की होवेगा? तुसीं दस सकते हो कि बक्सा किस दिशा विच जाएगा? इहदे विच की होवेगा, जिहड़ा बच्चा ज़्यादा बल लगा रहा है उस तो उल्ट दिशा विच बक्सा जिहड़ा आ वो मूव करेगा। सो आपां इह कह सकते हाँ कि जदों किसी वस्तु उत्ते बल विपरीत दिशा विच लगते हैं जे आपां गल करिए दो बलों की तो उन्हां दे उत्ते कुल प्रभावी बल जे आपां एफ मान लीए वो उन्हां दा अंतर हुंदा है। जे आपां एफ वन मान लीए ज़्यादा सी एफ टू नालों तो एफ वन माइनस एफ टू उन्हां दा कुल जिहड़ा बक्से उत्ते बल लग रहा है वो साढ़े को प्राप्त हो जाएगा, भाव सानू उन्हां दोवां बलों नू आपस विच्चों घटाउणा पवेगा। असीं एग्जाम्पल लै सकते हाँ, मान लो कि एफ वन जो है वो 6 इकाइयां है, जो बच्चा एफ वन बल लगा रहा है वह 6 इकाइयां हैं, बल की इकाई न्यूटन होंगी है, तुसी अगली 9वीं जमात से पढ़ोगे, तो बच्चा दूसरा जो है जो 4 न्यूटन 4 इकाई बल लगा रहा है तो जिहड़ा साडा आंसर आ जाएगा वो 6 इकाई माइनस 4 इकाई बल की वो 2 इकाइयां बल दियाँ नैट इफेक्टिव फोर्स आ जाएगी। सो ये सी कुल बल जदों आपां जदों विपरीत दिशा च बल लगते हो। आओ एक होर चित्र देखते हाँ, ये खेड तुसी आम ही देखी होगी, इसनों असी रस्सा कशी आखते हाँ, तो ये विच तुसी देख रहे हो कि 4 मनुख जो हैं वो इस दिशा च रस्सी नूं अपने वल्लों खिंच रहे हैं, तो ये वाले जिहड़े 4
ਪਰਸਨ ਸਨ, ਮਨੁੱਖ ਹਨ, ਉਹ ਇਸ ਦਿਸ਼ਾ 'ਚ ਇੱਕ ਦੂਜੇ ਦੇ ਵਿਪਰੀਤ ਦਿਸ਼ਾ 'ਚ ਰੱਸੀ ਨੂੰ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹਨ। ਸੋ ਇਹਨਾਂ ਵਿੱਚ ਉਹੀ ਟੀਮ ਜਿੱਤੇਗੀ ਜਿਹੜੀ ਜ਼ਿਆਦਾ ਬਲ ਲਗਾ ਲਵੇਗੀ। ਤੋ ਜੇਕਰ ਤੁਸੀਂ ਦੇਖਦੇ ਹੋ ਕਿ ਇਹਨਾਂ ਰੱਸੀਆਂ ਦੇ ਵਿੱਚ ਕਦੀ ਕੋਈ ਮੂਵਮੈਂਟ ਨਹੀਂ ਹੁੰਦੀ, ਰੱਸੀਆਂ ਬਿਲਕੁਲ ਵਿਰਾਮ ਅਵਸਥਾ ਦੇ ਹਨ, ਭਾਵ ਨਾ ਇੱਧਰ ਹੋ ਰਹੀ ਹੈ ਰੱਸੀ ਖਿੱਚੀ ਜਾ ਰਹੀ ਹੈ ਨਾ ਇੱਧਰ, ਬਿਲਕੁਲ ਸਟੇਬਲ ਹੈ। ਤੋ ਇਸ ਦਾ ਕੀ ਮਤਲਬ ਹੁੰਦਾ ਹੈ ਕਿ ਦੋਨਾਂ ਪਾਸਿਓਂ ਜਿਹੜਾ ਬਲ ਹੈ ਉਹ ਬਰਾਬਰ ਲੱਗ ਰਿਹਾ ਹੈ। ਜੇ ਮੈਂ ਗੱਲ ਕਰਾਂ ਇਹ ਵਾਲਾ ਬਲ F1 ਅਤੇ ਜਿਹੜਾ ਇਹ ਵਾਲਾ ਦੂਜੀ ਟੀਮ ਲਗਾ ਰਹੀ ਹੈ F2 ਬਲ, ਉਹ ਦੋਵੇਂ ਬਰਾਬਰ ਹਨ, ਤਾਂ ਕੀ ਹੋਵੇਗਾ, ਜਿਹੜਾ ਕੁੱਲ ਫੋਰਸ ਹੋਵੇਗੀ, ਕੁੱਲ ਬਲ ਹੋਵੇਗਾ ਇਸ ਵਸਤੂ ਦੇ ਉੱਤੇ, ਇਸ ਟਾਈਮ ਇਹ ਵਸਤੂ ਰੱਸਾ ਹੈ, ਤੋ ਕੀ ਆ ਜਾਏਗਾ ਸਾਡੇ ਕੋਲ 0, ਕਿਉਂਕਿ F1 ਅਤੇ F2 ਦੋਨੇ ਬਰਾਬਰ ਹਨ। ਮੰਨ ਲਓ ਜੇ F1 ਵੀ 5 ਇਕਾਈ ਹੈ, F2 ਵੀ 5 ਇਕਾਈਆਂ ਹਨ, ਤਾਂ 5 - 5, 5 ਘਟਾਓ 5 ਕੀ ਆ ਜਾਏਗਾ, 0 ਇਕਾਈ ਕੁੱਲ ਪ੍ਰਭਾਵਿਤ ਬਲ। ਸੋ ਇਹ ਸੀ ਸਾਡੇ ਕੋਲ ਜਦੋਂ ਬਲ ਕਿਸੇ ਵਸਤੂ ਨੂੰ ਕਿਸੇ ਉੱਤੇ ਸੰਤੁਲਿਤ ਬਲ ਲੱਗਦੇ, ਹੁਣ ਇਹਨੂੰ ਆਪਾਂ ਸੰਤੁਲਿਤ ਬਲ ਵੀ ਕਹਿੰਦੇ ਹਾਂ, ਤਾਂ ਵਸਤੂ 'ਤੇ ਗਤੀ ਨਹੀਂ ਕਰਦੀ, ਅਤੇ ਜਾਂ ਫਿਰ ਇੱਕ ਲਗਾਤਾਰ ਕੌਂਸਟੈਂਟ ਸਪੀਡ ਨਾਲ ਗਤੀ ਕਰ ਰਹੀ ਵਸਤੂ 'ਤੇ ਵੀ ਅਜਿਹਾ ਹੁੰਦਾ ਹੈ, ਤੁਸੀਂ ਵੱਡੀਆਂ ਜਮਾਤਾਂ ਵਿੱਚ ਪੜ੍ਹੋਗੇ। ਸੋ ਆਪਾਂ ਇੱਥੋਂ ਕੀ ਕੰਕਲੂਡ ਕੀਤਾ, ਜਿਹੜੇ 3 ਕੇਸ ਦੇਖੇ, ਕਿਸੇ ਵਸਤੂ 'ਤੇ ਇੱਕ ਹੀ ਦਿਸ਼ਾ ਵਿੱਚ ਲੱਗਣ ਵਾਲੇ ਬਲਾਂ ਦਾ ਕੁੱਲ ਪ੍ਰਭਾਵ ਉਹਨਾਂ ਬਲਾਂ ਦਾ ਜੋੜ ਹੁੰਦਾ ਹੈ। ਸੋ ਇਹ ਜੋੜ ਹੁੰਦਾ ਹੈ ਜਦੋਂ ਇੱਕੋ ਦਿਸ਼ਾ 'ਚ ਬਲ ਲੱਗਦੇ ਹਨ, ਜਦੋਂ ਵਿਪਰੀਤ ਦਿਸ਼ਾ 'ਚ ਬਲ ਲੱਗਦੇ ਹਨ ਤਾਂ ਕੁੱਲ ਪ੍ਰਭਾਵ ਬਲਾਂ ਦਾ ਉਹਨਾਂ ਵਿਚਲਾ ਅੰਤਰ ਹੁੰਦਾ ਹੈ, ਅਤੇ ਜਦੋਂ ਦੋਨੋਂ ਬਲ, ਇਹ ਬਲ ਜ਼ਰੂਰੀ ਨਹੀਂ 2 ਹੋਣ, 3, 4, 5 ਕਿੰਨੇ ਵੀ ਹੋ ਸਕਦੇ ਹਨ, ਪਰ ਅਸੀਂ ਇਹ ਦੇਖਣਾ ਹੈ ਕਿ ਉਹਨਾਂ 'ਤੇ ਕੁੱਲ ਪ੍ਰਭਾਵਿਤ ਬਲ 0 ਹੋ ਜਾਵੇ। ਤੋਂ ਭਾਵ ਇਹ ਹੈ ਕਿ ਜਦੋਂ ਵਿਪਰੀਤ ਦਿਸ਼ਾ 'ਚ ਲੱਗਣ ਵਾਲੇ ਬਲ ਬਰਾਬਰ ਹੋਣ ਤਾਂ ਨੈੱਟ ਇਫੈਕਟਿਵ ਫੋਰਸ, ਕੁੱਲ ਬਲ ਜੋ ਵਸਤੂ 'ਤੇ ਹੈ ਉਹ ਕੀ ਹੁੰਦਾ ਹੈ, 0 ਹੁੰਦਾ ਹੈ, 0 ਹੁੰਦਾ ਹੈ। ਸੋ ਇਹ ਬਲਾਂ ਦੇ ਪ੍ਰਭਾਵ ਦੀ ਆਪਾਂ ਗੱਲ ਕੀਤੀ, ਹੋਰ ਅੱਗੇ ਡਿਟੇਲ ਦੇਖਦੇ ਹਾਂ ਇਹਨਾਂ ਦੀ। ਹੁਣ ਅਸੀਂ ਬਲਾਂ ਦੇ ਪ੍ਰਭਾਵ ਦੀ ਗੱਲ ਵਿੱਚ ਅੱਗੇ ਦੇਖਾਂਗੇ। ਪਹਿਲਾ ਪ੍ਰਭਾਵ ਹੈ ਕਿ ਬਲ ਕਿਸੇ ਵਸਤੂ ਦੀ ਗਤੀ ਵਿੱਚ ਪਰਿਵਰਤਨ ਕਰ ਸਕਦੇ ਹੈ, ਸਕਦੇ ਹਨ ਜਾਂ ਕਰ ਸਕਦਾ ਹੈ। ਅੱਗੇ ਹੈ ਸਾਡੇ ਕੋਲ ਕਿ ਬਲ ਦਾ ਕਿਸੇ ਵਸਤੂ 'ਤੇ ਪ੍ਰਭਾਵ, ਇਹਦੇ ਵਿੱਚ ਪਹਿਲਾ ਹੈ ਬਲ ਕਿਸੇ ਵਸਤੂ ਦੀ ਗਤੀ ਵਿੱਚ ਪਰਿਵਰਤਨ ਕਰ ਸਕਦਾ ਹੈ, ਅ ਫੋਰਸ ਕੈਨ ਚੇਂਜ ਦੀ ਸਟੇਟ ਆਫ ਮੋਸ਼ਨ। ਇਹਨੂੰ ਸਮਝਣ ਲਈ ਅਸੀਂ ਦੇਖਦੇ ਹਾਂ ਇੱਕ ਵੀਡੀਓ। ਤੁਸੀਂ ਦੇਖ ਰਹੇ ਹੋ ਕਿ ਇੱਕ ਬੱਲੇਬਾਜ਼ ਜੋ ਹੈ ਉਹ ਗੇਂਦ ਨੂੰ ਹਿੱਟ ਕਰਦਾ ਹੈ, ਗੇਂਦ ਦੀ ਦਿਸ਼ਾ ਬਦਲਦੀ ਹੈ ਔਰ ਨਾਲ ਹੀ ਗੇਂਦ ਦੀ ਚਾਲ ਵਿੱਚ ਵੀ ਕੁਝ ਫਰਕ ਪੈਂਦਾ ਹੈ। ਇਸੇ ਤਰ੍ਹਾਂ ਫੁੱਟਬਾਲ ਦੇ ਵਿੱਚ ਤੁਸੀਂ ਮੈਚ ਦੇਖਿਆ ਹੈ, ਫੁੱਟਬਾਲ ਦਾ ਮੈਚ, ਉਹਦੇ ਵਿੱਚ ਖਿਡਾਰੀ ਵਿਰਾਮ ਅਵਸਥਾ 'ਤੇ ਪਈ ਗੇਂਦ ਨੂੰ ਵੀ ਕਿੱਕ ਕਰਦਾ ਹੈ, ਜਿਹਦੇ ਕਰਕੇ ਉਹ ਵਿਰਾਮ ਤੋਂ ਗਤੀ ਅਵਸਥਾ ਵਿੱਚ ਆ ਜਾਂਦੀ ਹੈ। ਸੋ ਅਸੀਂ ਇੱਥੋਂ ਇਹ ਕਹਿ ਸਕਦੇ ਹਾਂ ਕਿ ਬਲ ਕਿਸੇ ਵਸਤੂ ਦੀ ਗਤੀ ਜਾਂ ਚਾਲ ਵਿੱਚ ਪਰਿਵਰਤਨ ਕਰ ਸਕਦਾ ਹੈ ਅਤੇ ਉਹਦੀ ਦਿਸ਼ਾ ਪਰਿਵਰਤਿਤ ਕਰ ਸਕਦਾ ਹੈ। ਸੋ ਫੁੱਟਬਾਲਰ ਵੀ ਇਸੇ ਤਰ੍ਹਾਂ ਕਿੱਕ ਮਾਰ ਰਿਹਾ ਹੈ ਬਾਲ ਨੂੰ, ਜਿਹਦੇ ਕਾਰਨ ਉਹਦੀ ਵਿਰਾਮ ਅਵਸਥਾ ਤੋਂ ਉਹ ਗਤੀ ਅਵਸਥਾ ਵਿੱਚ ਬਾਲ ਆ ਗਈ। ਸੋ ਅੱਗੇ ਹੈ ਸਾਡੇ ਕੋਲ ਕਿ ਬਲ ਕਿਸੇ ਵਸਤੂ ਦੀ ਬਣਾਵਟ ਵਿੱਚ ਪਰਿਵਰਤਨ ਕਰ ਸਕਦਾ ਹੈ, ਅ ਫੋਰਸ ਕੈਨ ਚੇਂਜ ਦੀ ਸ਼ੇਪ ਆਫ ਐਨ ਓਬਜੈਕਟ। ਹੁਣ ਬੱਚਿਓ ਤੁਸੀਂ ਇਹਨੂੰ ਸਮਝਣ ਲਈ ਅਸੀਂ ਇੱਕ ਬਹੁਤ ਹੀ ਸਧਾਰਨ ਜੀ ਉਦਾਹਰਣ ਲਵਾਂਗੇ। ਤੁਸੀਂ ਰੋਜ਼ਾਨਾ ਸਵੇਰੇ ਉੱਠ ਕੇ ਬ੍ਰੱਸ਼ ਕਰਦੇ ਹੋ ਟੂਥਬ੍ਰੱਸ਼, ਉਹਦੇ ਲਈ ਤੁਸੀਂ ਟੂਥਪੇਸਟ ਨੂੰ ਦਬਾਉਂਦੇ ਹੋ। ਜਦੋਂ ਟੂਥਪੇਸਟ ਦੀ ਟਿਊਬ ਨਵੀਂ ਹੁੰਦੀ ਹੈ ਤਾਂ ਉਹਦੀ ਸ਼ਕਲ ਦੇ ਵਿੱਚ
ਅਤੇ ਜਦੋਂ ਉਹ ਖਤਮ ਹੋਣ ਵਾਲੀ ਹੁੰਦੀ ਹੈ ਉਹ 'ਚ ਬਹੁਤ ਫਰਕ ਹੋ ਜਾਂਦਾ ਹੈ। ਤੋ ਇਹਨੂੰ ਤੁਸੀਂ ਜਦੋਂ ਦਬਾਉਂਦੇ ਹੋ ਤਾਂ ਇਹਦੇ ਆਕਾਰ ਦੇ ਵਿੱਚ ਜਾਂ ਆਕ੍ਰਿਤੀ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਫਰਕ ਆਉਂਦਾ ਹੈ। ਇਸੇ ਤਰ੍ਹਾਂ ਬਲ ਕਿਸੇ ਵਸਤੂ ਦੇ ਆਕਾਰ ਵਿੱਚ ਵੀ ਬਦਲਾਅ ਕਰ ਸਕਦਾ ਹੈ। ਇਸ ਚਿੱਤਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚਾ ਗੁਬਾਰੇ ਨੂੰ ਫੁਲਾ ਰਿਹਾ ਹੈ। ਗੁਬਾਰੇ ਦਾ ਆਕਾਰ ਫੁਲਾਉਣ ਤੋਂ ਪਹਿਲਾਂ ਬਹੁਤ ਛੋਟਾ ਜਿਹਾ ਹੁੰਦਾ ਹੈ। ਜਦੋਂ ਬੱਚਾ ਮੂੰਹ ਨਾਲ ਗੁਬਾਰੇ ਨੂੰ ਫੁਲਾਉਂਦਾ ਹੈ ਤਾਂ ਇਹਦਾ ਆਕਾਰ ਜੋ ਹੈ ਵੱਡਾ ਹੋ ਜਾਂਦਾ ਹੈ ਔਰ ਇਸ ਦੀ ਆਕ੍ਰਿਤੀ ਵੀ ਬਦਲ ਜਾਂਦੀ ਹੈ। ਇੱਕ ਹੋਰ ਉਦਾਹਰਣ ਦੇ ਵਿੱਚ ਕਟਿਨ ਦੇ ਕੈਨ ਨੂੰ ਹੱਥ ਦੁਆਰਾ ਪਿਚਕਿਆ ਗਿਆ ਹੈ ਤੋ ਉਸਦੀ ਜੋ ਹੈ ਆਕ੍ਰਿਤੀ ਵੀ ਬਦਲ ਗਈ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਬਲ ਕਿਸੇ ਵਸਤੂ ਦੀ ਬਣਾਵਟ ਵਿੱਚ ਪਰਿਵਰਤਨ ਕਰ ਸਕਦਾ ਹੈ। ਤੋ ਅਸੀਂ ਇਹਨਾਂ ਵਿੱਚੋਂ ਇਹ ਸਿੱਟਾ ਕੱਢਿਆ ਕਿ ਬਲ ਕਿਸੇ ਵਸਤੂ ਨੂੰ ਵਿਰਾਮ ਅਵਸਥਾ ਤੋਂ ਗਤੀਜ ਅਵਸਥਾ ਵਿੱਚ ਲਿਆ ਸਕਦਾ ਹੈ, ਬਲ ਕਿਸੇ ਵਸਤੂ ਦੀ ਚਾਲ ਵਿੱਚ ਪਰਿਵਰਤਨ ਕਰ ਸਕਦਾ ਹੈ, ਬਲ ਕਿਸੇ ਗਤੀਸ਼ੀਲ ਵਸਤੂ ਦੀ ਦਿਸ਼ਾ ਵਿੱਚ ਪਰਿਵਰਤਨ ਕਰ ਸਕਦਾ ਹੈ ਅਤੇ ਨਾਲ ਹੀ ਬਲ ਵਸਤੂ ਦੀ ਸ਼ਕਲ ਅਤੇ ਆਕਾਰ ਵਿੱਚ ਵੀ ਪਰਿਵਰਤਨ ਲਿਆ ਸਕਦਾ ਹੈ। ਇਸ ਤੋਂ ਬਾਅਦ ਬੇਟਾ ਹੈ ਸਾਡੇ ਕੋਲ ਹੈ ਬਲ ਦੀਆਂ ਕਿਸਮਾਂ। ਮੁੱਖ ਰੂਪ ਵਿੱਚ ਬਲ ਦੀਆਂ ਦੋ ਕਿਸਮਾਂ ਹਨ, ਸੰਪਰਕ ਬਲ ਅਤੇ ਅਸੰਪਰਕ ਬਲ, ਕੰਟੈਕਟ ਫੋਰਸਿਸ ਐਂਡ ਨੋਨ ਕੰਟੈਕਟ ਫੋਰਸਿਸ। ਸਾਡੇ ਕੋਲ ਸੰਪਰਕ ਬਲ ਉਹ ਬਲ ਹੁੰਦੇ ਹਨ ਜਿਨ੍ਹਾਂ ਵਿੱਚ ਵਸਤੂਆਂ ਆਪਸ ਵਿੱਚ ਇੱਕ ਦੂਜੇ ਦੇ ਸੰਪਰਕ ਵਿੱਚ ਆਉਣ ਕਾਰਨ ਇੱਕ ਦੂਜੇ 'ਤੇ ਬਲ ਲਗਾਉਂਦੀਆਂ ਹਨ, ਅਤੇ ਅਸੰਪਰਕ ਉਹ ਬਲ ਹੁੰਦੇ ਹਨ ਜਿਨ੍ਹਾਂ ਵਿੱਚ ਵਸਤੂਆਂ ਇੱਕ ਦੂਜੇ ਦੇ ਸੰਪਰਕ ਫਿਜ਼ੀਕਲੀ ਕੰਟੈਕਟ ਵਿੱਚ ਆਏ ਬਿਨਾਂ ਹੀ ਇੱਕ ਦੂਜੇ ਉੱਤੇ ਬਲ ਲਗਾਉਂਦੀਆਂ ਹਨ। ਤੋ ਸਭ ਤੋਂ ਪਹਿਲਾਂ ਸੰਪਰਕ ਬਲ ਦੀਆਂ ਦੋ ਜੋ ਕਿਸਮਾਂ ਹਨ, ਉਹ ਪਹਿਲੀ ਕਿਸਮ ਹੈ ਪੇਸ਼ੀ ਬਲ ਅਤੇ ਦੂਜੀ ਕਿਸਮ ਹੈ ਰਗੜ ਬਲ। ਪੇਸ਼ੀ ਬਲ ਮਸਕੂਲਰ ਫੋਰਸ ਐਂਡ ਰਗੜ ਬਲ ਇਜ਼ ਕਾਲਡ ਇਨ ਇੰਗਲਿਸ਼ ਇਜ਼ ਫ੍ਰਿਕਸ਼ਨਲ ਫੋਰਸ। ਇਸੇ ਤਰ੍ਹਾਂ ਅਸੰਪਰਕ ਬਲ ਦੀਆਂ ਵੀ ਸਾਡੇ ਕੋਲ ਤਿੰਨ ਕਿਸਮਾਂ ਹਨ। ਪਹਿਲੀ ਕਿਸਮ ਹੈ ਸਾਡੇ ਕੋਲ ਚੁੰਬਕੀ ਬਲ ਮੈਗਨੈਟਿਕ ਫੋਰਸ, ਦੂਜੀ ਕਿਸਮ ਹੈ ਸਾਡੇ ਕੋਲ ਸਥਿਰ ਬਿਜਲਈ ਬਲ ਇਲੈਕਟ੍ਰੋਸਟੈਟਿਕ ਫੋਰਸ, ਅਤੇ ਤੀਜੀ ਕਿਸਮ ਸਾਡੇ ਕੋਲ ਹੈ ਅਸੰਪਰਕ ਬਲ ਦੀ ਗੁਰਤਾਕਰਸ਼ਣ ਬਲ ਗ੍ਰੈਵੀਟੇਸ਼ਨਲ ਫੋਰਸ। ਸੋ ਅਸੀਂ ਬਲ ਨੂੰ ਇਸ ਤਰ੍ਹਾਂ ਬਲ ਦੀਆਂ ਕਿਸਮਾਂ ਨੂੰ ਵੱਖ ਵੱਖ ਰੂਪ ਵਿੱਚ ਵੰਡ ਲਿਆ ਹੈ। ਸੋ ਵਾਰੀ ਵਾਰੀ ਇਹਨਾਂ ਦੀ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸੰਪਰਕ ਬਲ ਦੇ ਵਿੱਚ ਪਹਿਲਾ ਹੈ ਪੇਸ਼ੀ ਬਲ ਮਸਕੂਲਰ ਫੋਰਸ। ਬੇਟਾ ਨਾਮ ਤੋਂ ਹੀ ਪਤਾ ਲੱਗ ਰਿਹਾ ਹੈ ਜੋ ਅਸੀਂ ਜਾਂ ਹੋਰ ਕੋਈ ਜੰਤੂ ਆਪਣੀਆਂ ਪੇਸ਼ੀਆਂ ਦੇ ਕਾਰਨ ਜਿਹੜਾ ਕਿਸੇ ਵਸਤੂ ਉੱਤੇ ਬਲ ਲਗਾਵੇ ਉਹ ਪੇਸ਼ੀ ਬਲ ਅਖਵਾਉਂਦਾ ਹੈ, ਜਿਨ੍ਹਾਂ ਵਿੱਚ ਸਾਡੀਆਂ ਪੇਸ਼ੀਆਂ ਦਾ ਕਾਰਜ ਹੁੰਦਾ ਹੈ। ਪਹਿਲੇ ਚਿੱਤਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਮਨੁੱਖ, ਇਹ ਆਦਮੀ ਵੇਟ ਲਿਫਟ ਕਰ ਰਿਹਾ ਹੈ, ਵਰਜਿਸ਼ ਕਰ ਰਿਹਾ ਹੈ, ਭਾਰ ਉੱਪਰ ਚੱਕ ਰਿਹਾ ਹੈ। ਇਸ ਤੋਂ ਇਲਾਵਾ ਜਾਨਵਰਾਂ ਦੇ ਵਿੱਚ ਪੇਸ਼ੀ ਬਲ ਬਹੁਤ ਜ਼ਿਆਦਾ, ਇਹਨਾਂ ਨੂੰ ਮਨੁੱਖਾਂ ਦੁਆਰਾ ਕੰਮ ਵਿੱਚ ਲਿਆ ਜਾਂਦਾ ਹੈ, ਖੇਤੀਬਾੜੀ ਵਿੱਚ ਜਾਂ ਟਰਾਂਸਪੋਰਟੇਸ਼ਨ ਦੇ ਵਿੱਚ। ਇੱਥੇ ਦੇਖ ਰਹੇ ਹੋ ਬਲਦਾਂ ਦਾ ਉਪਯੋਗ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਬਲ ਜੋ ਹੈ ਬੈਲ ਗੱਡੀ ਨੂੰ ਖਿੱਚਣ ਦੇ ਲਈ ਆਪਣਾ ਪੇਸ਼ੀ ਬਲ ਲਗਾ ਰਹੇ ਹਨ। ਅੱਗੇ ਸਾਡੇ ਕੋਲ ਸੰਪਰਕ ਬਲ ਦੀ ਦੂਜੀ ਜੋ ਕਿਸਮ ਹੈ ਉਹ ਹੈ ਰਗੜ ਬਲ। ਰਗੜ ਬਲ ਦੇਖਦੇ ਹਾਂ ਅਸੀਂ, ਪਹਿਲੇ ਚਿੱਤਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੇਂਦ ਹੈ। ਤੁਸੀਂ ਆਮ ਹੀ ਦੇਖਿਆ ਹੋਵੇਗਾ ਗੇਂਦ ਨੂੰ ਅਸੀਂ ਫਰਸ਼ 'ਤੇ ਰੇੜਦੇ ਹਾਂ, ਕਈ ਵਾਰ ਤਾਂ ਉਹ ਉਹਦੇ ਅੱਗੇ ਦੀਵਾਰ ਜਾਂ ਹੋਰ ਕੋਈ ਵਸਤੂ ਆ ਜਾਂਦੀ ਹੈ ਤਾਂ ਰੁਕ ਜਾਂਦੀ ਹੈ, ਪਰ ਕਈ ਵਾਰ ਕੁਝ ਵੀ ਉਹਦੇ ਰਸਤੇ ਵਿੱਚ ਨਹੀਂ ਆਉਂਦਾ ਤਾਂ ਵੀ ਉਹ ਰੁਕ ਜਾਂਦੀ ਹੈ। ਤੋ ਇੱਥੇ ਵੀ ਤੁਸੀਂ ਦੇਖ ਰਹੇ ਹੋ ਅਜਿਹਾ ਹੁੰਦਾ ਕਿਉਂ ਹੈ, ਇਹਦੇ ਬਾਰੇ ਅਸੀਂ ਜਾਣਦੇ ਹਾਂ। ਅਸਲ ਵਿੱਚ ਜਦੋਂ ਇਹ ਵਸਤੂ, ਆਪਾਂ ਇੱਥੇ ਗੇਂਦ ਦੀ ਹੀ ਇਗਜ਼ਾਮਪਲ ਲੈ ਲੈਂਦੇ ਹਾਂ, ਉਦਾਹਰਣ ਲੈਂਦੇ ਹਾਂ, ਗੇਂਦ ਦੀ ਦਿਸ਼ਾ ਇਸ ਤੀਰ ਦੀ ਦਿਸ਼ਾ ਵੱਲ ਸੀ, ਗੇਂਦ ਦੀ ਸਤ੍ਹਾ ਦੇ ਵਿੱਚ ਅਤੇ ਜਿਹੜੇ ਫਰਸ਼ ਦੇ ਉੱਤੇ ਉਹ ਚੱਲ ਰਹੀ ਸੀ ਉਹਦੇ ਵਿੱਚ ਇੱਕ ਰਗੜ ਬਲ ਲੱਗਦਾ ਹੈ। ਤੋ ਰਗੜ ਬਲ ਦੀ ਜਿਹੜੀ ਦਿਸ਼ਾ ਹੁੰਦੀ ਹੈ ਉਹ ਵਸਤੂ ਦੀ ਗਤੀ ਦਿਸ਼ਾ ਦੇ ਵਿਪਰੀਤ ਹੁੰਦੀ ਹੈ, ਉਲਟ ਹੁੰਦੀ ਹੈ। ਤੋ ਉਹ ਰਗੜ ਬਲ
ਦੇ ਕਾਰਨ ਵਸਤੂ ਜਿਹੜੀ ਗਤੀ ਹੈ ਉਹ ਘੱਟਦੀ ਜਾਂਦੀ ਹੈ ਅਤੇ ਅੰਤ ਵਿੱਚ ਰੁਕ ਜਾਂਦੀ ਹੈ, ਕਿਉਂਕਿ ਗੇਂਦ ਦੇ ਉੱਤੇ ਅਸੀਂ ਲਗਾਤਾਰ ਕੋਈ ਬਲ ਨਹੀਂ ਲਗਾ ਰਹੇ। ਅਗਰ ਅਸੀਂ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ ਗੇਂਦ ਲਗਾਤਾਰ ਚੱਲਦੀ ਰਹੇ ਤਾਂ ਇਹਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਸਾਨੂੰ ਪੁਸ਼ ਕਰਦੇ ਰਹਿਣਾ ਪਵੇਗਾ, ਧੱਕਾ ਦੇਣਾ ਪੈਂਦਾ ਰਹੇਗਾ। ਸੋ ਇਹਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜਾ ਰਗੜ ਬਲ ਹੈ ਉਹ ਵਸਤੂ ਦੀ ਗਤੀ ਦੀ ਦਿਸ਼ਾ ਦੇ ਉਲਟ ਦਿਸ਼ਾ ਵਿੱਚ ਲੱਗਦਾ ਹੈ। ਇੱਕ ਹੋਰ ਉਦਾਹਰਨ ਵੀ ਤੁਸੀਂ ਦੇਖ ਸਕਦੇ ਹੋ ਕਿ ਮੋਟਰਸਾਈਕਲ ਦੇ ਉੱਤੇ ਜਦੋਂ ਜਾਂ ਕਿਸੇ ਵਾਹਨ ਦੇ ਅਪਲਾਈ ਬ੍ਰੇਕ ਸਪਲਾਈ ਕੀਤੀਆਂ ਜਾਂਦੀਆਂ ਹਨ ਤਾਂ ਉਹ ਰੁਕ ਜਾਂਦਾ ਹੈ। ਇਹ ਬ੍ਰੇਕਾਂ ਅਤੇ ਟਾਇਰ ਦੇ ਵਿੱਚ ਉਹਦੇ ਵੀਲਸ ਦੇ ਵਿੱਚ ਲੱਗੇ ਹੋਏ ਰਗੜ ਬਲ ਦੇ ਕਾਰਨ ਉਹ ਵਿਰਾਮ ਅਵਸਥਾ ਵਿੱਚ ਆਉਂਦੀਆਂ ਹਨ। ਸੋ ਇੱਕ ਵਾਰ ਫਿਰ ਦੇਖ ਸਕਦੇ ਹੋ ਤੁਸੀਂ। ਸੋ ਅਸੀਂ ਕਹਿ ਸਕਦੇ ਹਾਂ ਕਿ ਦੋ ਵਸਤੂਆਂ ਦੀ ਆਪਸੀ ਸੰਪਰਕ ਵਾਲੀ ਸਤ੍ਹਾ ਵਿਚਕਾਰ ਲੱਗਣ ਵਾਲੇ ਰੁਕਾਵਟੀ ਬਲ ਨੂੰ ਰਗੜ ਬਲ ਕਹਿੰਦੇ ਹਨ। ਸੋ ਅੱਗੇ ਹੈ ਸਾਡੇ ਕੋਲ ਅਸੰਪਰਕ ਬਲ, ਅਤੇ ਉਸਦੀ ਪਹਿਲੀ ਕਿਸਮ ਹੈ ਚੁੰਬਕੀ ਬਲ, ਮੈਗਨੈਟਿਕ ਫੋਰਸ। ਬੱਚੋ ਤੁਸੀਂ ਦੇਖਿਆ ਹੈ ਛੋਟੀ ਕਲਾਸ ਦੇ ਵਿੱਚ ਛੜ ਚੁੰਬਕ ਦੇਖਿਆ ਹੈ, ਇਹ ਚਿੱਤਰ ਵਿੱਚ ਛੜ ਚੁੰਬਕ ਹੀ ਦਿਖਾਏ ਗਏ ਹਨ। ਇਹਦੇ ਵਿੱਚ ਜਿਹੜੇ ਦੋ ਧਰੁਵ ਹੁੰਦੇ ਹਨ ਇੱਕ ਚੁੰਬਕ ਦੇ, ਉੱਤਰ ਅਤੇ ਦੱਖਣ, ਜਦੋਂ ਆਪਾਂ ਇੱਕੋ ਜਿਹੇ ਧਰੁਵਾਂ ਨੂੰ ਇੱਕ ਦੂਜੇ ਦੇ ਲਾਗੇ ਲੈ ਕੇ ਆਉਂਦੇ ਹਾਂ ਤਾਂ ਇੱਕ ਦੂਜੇ ਨੂੰ ਆਕਰਸ਼ਿਤ ਕਰਦੇ ਹਨ, ਰਿਪੈਲ ਕਰਦੇ ਹਨ, ਇੱਕ ਦੂਜੇ ਤੋਂ ਦੂਰ ਕਰਦੇ ਹਨ। ਅਤੇ ਜਦੋਂ ਆਪਾਂ ਇੱਕ ਚੁੰਬਕ ਦੇ ਧਰੁਵ ਨੂੰ ਦੂਜੇ ਚੁੰਬਕ ਦੇ ਓਪੋਜ਼ਿਟ, ਜਾਂ ਕਹਿ ਲਓ ਆਪਾਂ ਇੱਕ ਚੁੰਬਕ ਦੇ ਉੱਤਰੀ ਧਰੁਵ ਨੂੰ ਦੂਜੇ ਚੁੰਬਕ ਦੇ ਦੱਖਣੀ ਧਰੁਵ ਦੇ ਲਾਗੇ ਲੈ ਕੇ ਆਉਂਦੇ ਹਾਂ ਤਾਂ ਉਹ ਇੱਕ ਦੂਜੇ ਨੂੰ ਆਕਰਸ਼ਿਤ ਕਰਦੇ ਹਨ। ਪਰ ਆਪਾਂ ਇਹਨਾਂ ਨੂੰ ਸੰਪਰਕ ਵਿੱਚ ਲਿਆਏ ਬਿਨਾਂ ਹੀ ਇਹ ਬਲ ਲਗਵਾ ਸਕਦੇ ਹਾਂ। ਸੋ ਦੇਖ ਸਕਦੇ ਹੋ ਤੁਸੀਂ ਇਸ ਵੀਡੀਓ ਦੇ ਵਿੱਚ ਉੱਪਰਲੇ ਪਹਿਲੇ ਚਿੱਤਰ ਵਿੱਚ ਕੀ ਹੈ, ਉੱਤਰ ਅਤੇ ਦੱਖਣ ਧਰੁਵ ਇੱਕ ਦੂਜੇ ਲਾਗੇ ਹਨ ਜਿਹਦੇ ਕਾਰਨ ਉਹ ਇੱਕ ਦੂਜੇ ਵੱਲ ਆਕਰਸ਼ਿਤ ਹੁੰਦੇ ਹਨ। ਅਤੇ ਥੱਲੇ ਵਾਲੇ ਚਿੱਤਰ ਵਿੱਚ ਦੇਖ ਸਕਦੇ ਹੋ ਕਿ ਦੋ ਚੁੰਬਕਾਂ ਦੇ ਇੱਕੋ ਜਿਹੇ ਧਰੁਵ ਜੋ ਹਨ ਉਹ ਇੱਕ ਦੂਜੇ ਦੇ ਲਾਗੇ ਲਿਆਏ ਜਾਂਦੇ ਹਨ ਤਾਂ ਇੱਕ ਦੂਜੇ ਤੋਂ ਉਹ ਰਿਪੈਲ ਕਰਦੇ ਹਨ। ਸੋ ਇਹ ਇੱਕ ਅਸੰਪਰਕ ਬਲ ਦੀ ਉਦਾਹਰਨ ਹੈ, ਚੁੰਬਕੀ ਬਲ ਇੱਕ ਅਸੰਪਰਕ ਬਲ ਦੀ ਉਦਾਹਰਨ ਹੈ। ਸੋ ਅਗਲਾ ਹੈ ਸਾਡੇ ਕੋਲ ਸਥਿਰ ਬਿਜਲੀ ਬਲ। ਸੋ ਇਹਨੂੰ ਦੇਖਦੇ ਹਾਂ, ਅਸੀਂ ਇੱਕ ਗੁਬਾਰਾ ਲਿਆ, ਗੁਬਾਰੇ ਨੂੰ ਇੱਕ ਬੱਚਾ ਫੁਲਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਫੁਲਾਉਣ ਤੋਂ ਬਾਅਦ ਇਹਦੇ ਮੂੰਹ ਨੂੰ ਧਾਗੇ ਨਾਲ ਬੰਨ੍ਹ ਦਿੱਤਾ ਹੈ। ਉਸ ਤੋਂ ਬਾਅਦ ਇੱਕ ਕਾਗਜ਼ ਦੇ ਟੁਕੜੇ, ਵੱਡੇ ਕਾਗਜ਼ ਨੂੰ ਕੁਝ ਛੋਟੇ ਛੋਟੇ ਟੁਕੜਿਆਂ 'ਚ ਕੱਟਿਆ ਜਾਂਦਾ ਹੈ। ਸੋ ਇੱਕ ਹੋਰ ਕਾਗਜ਼ ਨਾਲ ਇਸ ਗੁਬਾਰੇ ਨੂੰ ਰਗੜਨ 'ਤੇ ਕੀ ਹੁੰਦਾ ਹੈ, ਅਸੀਂ ਦੇਖਦੇ ਹਾਂ। ਜਦੋਂ ਰਗੜਨ ਤੋਂ ਬਾਅਦ ਗੁਬਾਰੇ ਨੂੰ ਇਹਨਾਂ ਛੋਟੇ ਕਾਗਜ਼ ਦੇ ਟੁਕੜਿਆਂ ਦੇ ਲਾਗੇ ਲੈ ਕੇ ਆਉਂਦੇ ਹਾਂ ਤਾਂ ਲਾਗੇ ਲਿਆਉਣ 'ਤੇ ਕੀ ਹੁੰਦਾ ਹੈ, ਕਾਗਜ਼ ਦੇ ਟੁਕੜੇ ਗੁਬਾਰੇ ਵੱਲ ਆਕਰਸ਼ਿਤ ਹੋ ਜਾਂਦੇ ਹਨ। ਅਜਿਹਾ ਕਿਉਂ ਹੁੰਦਾ ਹੈ, ਕਿਉਂਕਿ ਗੁਬਾਰਾ ਕਾਗਜ਼ ਦੇ ਨਾਲ ਰਗੜਨ ਨਾਲ ਕੀ ਹੁੰਦਾ ਹੈ, ਚਾਰਜਿਤ ਹੋ ਜਾਂਦਾ ਹੈ ਅਤੇ ਅਣਚਾਰਜਿਤ ਕਾਗਜ਼ ਦੇ ਟੁਕੜਿਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੈ। ਸੋ ਇਹ ਵੀ ਬਿਨਾਂ ਦੋਵਾਂ ਵਸਤੂਆਂ ਦੇ ਸੰਪਰਕ ਵਿੱਚ ਆਏ ਤੋਂ ਬਿਨਾਂ ਹੀ ਇਹ ਬਲ ਲੱਗਦਾ ਹੈ। ਤੋ ਇਹ ਆਕਰਸ਼ਣ ਬਲ ਹੈ, ਸਥਿਰ ਬਿਜਲੀ ਬਲ ਦੀ ਵਿੱਚ ਆਕਰਸ਼ਣ ਬਲ ਵੀ ਲੱਗਦਾ ਹੈ। ਇਹਦੇ ਵਿੱਚ ਜਦੋਂ ਆਪਾਂ ਦੋਵਾਂ ਵਸਤੂਆਂ ਨੂੰ ਇੱਕੋ ਜਿਹੇ ਕਿਸੇ ਵਸਤੂ ਨਾਲ ਰਗੜਦੇ ਹਾਂ ਤਾਂ ਉਹਨਾਂ 'ਤੇ ਇੱਕੋ ਜਿਹਾ ਚਾਰਜ ਹੁੰਦਾ ਹੈ ਅਤੇ ਇੱਕੋ ਜਿਹਾ ਚਾਰਜ ਵੀ ਇੱਕ ਦੂਜੇ ਨੂੰ ਕੀ ਕਰਦਾ ਹੈ, ਆਕਰਸ਼ਿਤ ਕਰਦਾ ਹੈ। ਸੋ ਦੋ ਚਾਰਜ ਜਾਂ ਇੱਕ ਚਾਰਜਿਤ ਅਤੇ ਇੱਕ ਅਣਚਾਰਜਿਤ ਵਸਤੂ ਵਿਚਕਾਰ ਲੱਗਣ ਵਾਲੇ ਬਲ ਨੂੰ ਸਥਿਰ ਬਿਜਲਈ ਬਲ ਆਖਦੇ ਹਨ। ਅਗਲੀ ਸਭ ਤੋਂ ਆਖਰੀ ਜਿਹੜੀ ਕਿਸਮ ਹੈ ਅਸੰਪਰਕ ਬਲ ਦੀ, ਤੀਸਰੀ ਕਿਸਮ, ਉਹ ਹੈ ਗੁਰਤਾਕਰਸ਼ਣ ਬਲ। ਬੱਚੋ, ਗੁਰਤਾਕਰਸ਼ਣ ਬਲ ਦੇ ਹਿਸਾਬ ਨਾਲ ਬ੍ਰਹਿਮੰਡ ਵਿੱਚ ਹਰ ਇੱਕ ਵਸਤੂ ਹਰ ਇੱਕ ਦੂਜੀ ਵਸਤੂ ਉੱਤੇ ਆਪਣੇ ਵੱਲ ਇੱਕ ਆਕਰਸ਼ਿਤ ਬਲ ਲਗਾਉਂਦੀ ਹੈ, ਜਿਸ ਨੂੰ ਗੁਰਤਾਕਰਸ਼ਣ ਬਲ
ਕਹਿੰਦੇ ਹਨ ਗ੍ਰੈਵੀਟੇਸ਼ਨਲ ਫੋਰਸ। ਤੋ ਅਜਿਹਾ ਮੰਨਿਆ ਜਾਂਦਾ ਹੈ, ਤੁਸੀਂ ਗੁਰਤਾਕਰਸ਼ਣ ਬਲ ਬਾਰੇ ਆਪਣੇ 9ਵੀਂ ਜਮਾਤ ਵਿੱਚ ਪੂਰਾ ਦਾ ਪੂਰਾ ਪਾਠ ਪੜ੍ਹੋਗੇ, ਇਹਦੇ ਬਾਰੇ ਡਿਟੇਲ ਵਿੱਚ ਪੜ੍ਹੋਗੇ। ਗੁਰਤਾਕਰਸ਼ਣ ਬਲ ਤੋਂ ਇਲਾਵਾ ਸਾਡੇ ਕੋਲ ਗੁਰਤੋਂ ਬਲ ਧਰਤੀ, ਗੁਰਤਾ ਬਲ ਕੀ ਹੁੰਦਾ ਹੈ, ਜੋ ਧਰਤੀ ਹਰੇਕ ਵਸਤੂ ਨੂੰ ਆਪਣੇ ਵੱਲ ਖਿੱਚਦੀ ਹੈ ਉਹ ਗੁਰਤਾ ਬਲ ਹੈ। ਤੁਸੀਂ ਦੂਸਰੇ ਚਿੱਤਰ ਦੇਖ ਸਕਦੇ ਹੋ ਕਿ ਅਸੀਂ ਵੀ ਇਹਨਾਂ ਚਿੱਤਰ ਨੂੰ ਦੇਖਣ ਦੀ ਵੀ ਲੋੜ ਨਹੀਂ ਹੈ, ਸਾਨੂੰ ਅਸੀਂ ਧਰਤੀ ਦੇ ਉੱਤੇ ਹੀ ਮੌਜੂਦ ਹੁੰਦੇ ਹਾਂ, ਧਰਤੀ 'ਤੇ ਚੱਲ ਫਿਰ ਸਕਦੇ ਹਾਂ, ਮਤਲਬ ਆਪਾਂ ਹਵਾ 'ਚ ਨਹੀਂ ਉੱਡ ਸਕਦੇ, ਆਪਣੇ ਆਪ ਕਿਸੇ ਬਿਨਾਂ ਬਾਹਰੀ ਬਲ ਤੋਂ ਬਿਨਾਂ ਹਵਾ 'ਚ ਨਹੀਂ ਜਾ ਸਕਦੇ। ਧਰਤੀ ਸਾਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ, ਅਸੀਂ ਵੀ ਇੱਕ ਦੂਜੇ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਹਾਂ, ਪਰ ਧਰਤੀ ਦੁਆਰਾ ਲਗਾਇਆ ਗਿਆ ਗੁਰਤਾ ਬਲ ਜੋ ਹੈ, ਗ੍ਰੈਵੀਟੇਸ਼ਨਲ ਫੋਰਸ ਜੋ ਹੈ, ਗੁਰਤਾਕਰਸ਼ਣ ਬਲ ਜੋ ਹੈ ਸਾਡੇ 'ਤੇ ਲਗਾਇਆ ਗਿਆ, ਉਹ ਸਾਡੇ ਆਪਸੀ ਗੁਰਤਾਕਰਸ਼ਣ ਬਲ ਨਾਲੋਂ ਕਈ ਗੁਣਾ ਜ਼ਿਆਦਾ ਹੈ। ਸੋ ਇਸ ਕਰਕੇ ਅਸੀਂ ਧਰਤੀ ਉੱਤੇ ਟਿਕੇ ਹੋਏ ਹਾਂ। ਸੋ ਇਹ ਸੀ ਬਲ ਬਾਰੇ ਚਰਚਾ ਕੀਤੀ ਅਸੀਂ ਅੱਜ। ਸੋ ਆਓ ਦੇਖਦੇ ਹਾਂ, ਇੱਕ ਵਾਰ ਰਿਵਾਈਜ਼ ਕਰਦੇ ਹਾਂ ਫਟਾਫਟ ਕਿ ਬਲ ਦੀ ਪਰਿਭਾਸ਼ਾ ਸਭ ਤੋਂ ਪਹਿਲਾਂ ਆਪਾਂ ਦੇਖੀ ਕਿ ਬਲ ਕੀ ਹੈ, ਕਿਸੇ ਵਸਤੂ ਨੂੰ ਖਿੱਚਣਾ, ਧੱਕਣਾ ਜਾਂ ਚੁੱਕਣਾ, ਉਹ ਬਲ ਹੈ। ਉਸ ਤੋਂ ਬਾਅਦ ਅਸੀਂ ਦੇਖਿਆ ਕਿ ਬਲ ਦਾ ਕਿਸੇ ਵਸਤੂ 'ਤੇ ਪ੍ਰਭਾਵ, ਕਿਸੇ ਵਸਤੂ 'ਤੇ ਇੱਕ ਹੀ ਦਿਸ਼ਾ ਵਿੱਚ ਲੱਗਣ ਵਾਲੇ ਬਲ ਦਾ ਕੁੱਲ ਪ੍ਰਭਾਵ, ਉਹਨਾਂ ਬਲਾਂ ਦਾ ਜੋੜ ਹੁੰਦਾ ਹੈ, ਅਤੇ ਕਿਸੇ ਵਸਤੂ 'ਤੇ ਇੱਕ ਦੂਜੇ ਦੇ ਉਲਟ ਦਿਸ਼ਾ ਵਿੱਚ ਲੱਗਣ ਵਾਲੇ ਬਲਾਂ ਦਾ ਕੁੱਲ ਪ੍ਰਭਾਵ, ਉਹਨਾਂ ਬਲਾਂ ਦਾ ਅੰਤਰ ਹੁੰਦਾ ਹੈ, ਉਹਨਾਂ ਵਿਚਲਾ ਅੰਤਰ ਹੁੰਦਾ ਹੈ। ਅਤੇ ਜੇਕਰ ਉਸ ਵਸਤੂ 'ਤੇ ਲੱਗਣ ਵਾਲੇ ਦੋ ਬਲ ਵਿਪਰੀਤ ਦਿਸ਼ਾ 'ਚ ਹੋਣ ਅਤੇ ਬਰਾਬਰ ਹੋਣ, ਤਾਂ ਵਸਤੂ 'ਤੇ ਕੁੱਲ ਬਲ ਨੈੱਟ ਇਫੈਕਟਿਵ ਫੋਰਸ ਜੋ ਹੈ ਉਹ 0 ਹੁੰਦੀ ਹੈ। ਇਸ ਤੋਂ ਇਲਾਵਾ ਬਲ ਕਿਸੇ ਵਸਤੂ ਨੂੰ ਵਿਰਾਮ ਅਵਸਥਾ ਤੋਂ ਗਤੀ ਅਵਸਥਾ ਵਿੱਚ ਲਿਆ ਸਕਦਾ ਹੈ, ਗਤੀਸ਼ੀਲ ਵਸਤੂ ਦੀ ਚਾਲ ਵਿੱਚ ਪਰਿਵਰਤਨ ਕਰ ਸਕਦਾ ਹੈ ਬਲ। ਅਤੇ ਇਸ ਤੋਂ ਇਲਾਵਾ ਬਲ ਗਤੀਸ਼ੀਲ ਵਸਤੂ ਦੀ ਦਿਸ਼ਾ ਵਿੱਚ ਵੀ ਪਰਿਵਰਤਨ ਕਰ ਸਕਦਾ ਹੈ, ਬਲ ਵਸਤੂ ਦੀ ਸ਼ਕਲ ਅਤੇ ਆਕਾਰ ਵਿੱਚ ਵੀ ਪਰਿਵਰਤਨ ਕਰ ਸਕਦਾ ਹੈ। ਇਸ ਤੋਂ ਬਾਅਦ ਆਪਾਂ ਬਲ ਦੀਆਂ ਕਿਸਮਾਂ ਪੜ੍ਹੀਆਂ, ਦੋ ਮੁੱਖ ਕਿਸਮਾਂ, ਸੰਪਰਕ ਬਲ ਅਤੇ ਅਸੰਪਰਕ ਬਲ। ਸੰਪਰਕ ਬਲ ਦੇ ਵਿੱਚ ਸਾਡੇ ਕੋਲ ਪੇਸ਼ੀ ਬਲ ਇੱਕ ਕਿਸਮ ਹੈ, ਦੂਜੀ ਕਿਸਮ ਹੈ ਰਗੜ ਬਲ। ਅਸੰਪਰਕ ਬਲ ਦੇ ਵਿੱਚ ਸਾਡੇ ਕੋਲ 3 ਕਿਸਮਾਂ ਸਨ ਉਹਦੀਆਂ, ਪਹਿਲੀ ਸੀ ਚੁੰਬਕੀ ਬਲ, ਦੂਜੀ ਸੀ ਸਥਿਰ ਬਿਜਲਈ ਬਲ, ਅਤੇ ਤੀਜੀ ਸੀ ਸਾਡੇ ਕੋਲ ਗ੍ਰੈਵੀਟੇਸ਼ਨਲ ਫੋਰਸ ਯਾਨੀ ਕਿ ਗੁਰਤਾਕਰਸ਼ਣ ਬਲ। ਸੋ ਇਹ ਸੀ ਸਾਡੇ ਕੋਲ ਬਲ ਬਾਰੇ ਅਸੀਂ ਚਰਚਾ ਕੀਤੀ। ਬਲ ਅਤੇ ਦਾਬ ਚੈਪਟਰ ਵਿੱਚੋਂ ਪਹਿਲਾ ਭਾਗ ਬਲ ਦਾ ਕਰ ਲਿਆ ਹੈ, ਇਹਦਾ ਅਗਲਾ ਭਾਗ ਆਪਾਂ ਅਗਲੇ ਲੈਕਚਰ ਵਿੱਚ ਕਰਾਂਗੇ, ਜਿਹਦੇ ਵਿੱਚ ਆਪਾਂ ਦਾਬ ਬਾਰੇ ਗੱਲ ਕਰਾਂਗੇ, ਪ੍ਰੈਸ਼ਰ ਬਾਰੇ। ਸੋ ਆਸ ਹੈ ਤੁਹਾਨੂੰ ਇਹ ਲੈਕਚਰ ਸਮਝ ਲੱਗਿਆ ਹੋਵੇਗਾ। ਫਿਰ ਮਿਲਦੇ ਹਾਂ, ਧੰਨਵਾਦ।